पोस्ट पाई तुसी एक जी, और सियासी गलियारियां दे विच उस पोस्ट ते चर्चा शुरू हो गई है कि आखिर तुसी कहना की चाहते हो, तुसी आप ही दस दिओ तुहाडी पोस्ट दे मायने की ने। कि मैं सारी उम्र एक ही शख्स की गुलामी करता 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 उन्होंने ही जस्टिफाई करता करता इदा ही रहा, मतलब अपने उस एको बंद करता, तो मेरी यह मेरी जिंदगी की कहानी है, तो हूँ मैं इस जिंदगी तो मुक्ति चाहना। जो एक बंदा जिंद मैं मुक्त जितों मैं मुक्ति चाहना, जिंद मैं गुलामी की, उसका प्रकाश सिंह बादल होने जानी कि अपने आप में जस्टिफाई करने के लिए तुम एक अजिहे व्यक्ति की गुलामी करते हैं, जे उ गलतियां किसी होर ने कितिया हो फिर तुम उन्होंने गलती की है। सो मैनू तो सो कई बार आप सोचता हूँ तो मैं इदा लगता भी यार उस बजुर्ग ने मैं इन्ना क्यों उन्होंने सिटम किया। सरदार सुखबीर सिंह बादल का फोन आया कि हाँ जी दसो तुम किस तरह की पोस्ट पा रहे हो ना, उन्होंने पूछना सी, मैंने पता से नहीं पूछना, ना उन्होंने पूछा ना उन्होंने पूछना सी ना फोन करना सी। हाँ एक गल थोड़ी सही है कि पार्टी के कुछ होर बंद जरूर शक जी पै गई, वो इस करके कि माहौल जो इस तरह का चल रहा है, पिछले जब बीबी जगीर कौर जी इस तरह कर गए। दुनिया में हूँ दुनिया का तलबगार नहीं हूँ, बाजार से गुजरा हूँ खरीदार नहीं हूँ। मुझे एलीगेशन के थोड़ी आ पोस्ट बंब की तरह से इसनों सीधे तौर पर कहेंगे कि बंब की तरह से भाई एक पुराना साथी जो 30-40 साल तो सरदार प्रकाश सिंह बादल नाल रहा हो, उस तो बाद सुखबीर बादल नाल रहा हो, वो शख्स भी हूँ इस तरह की पोस्ट पा के कितने अपने आप को अड़ते नहीं करा थले। मैं कमेंट्स पढ़े हाँ हूँ बीजेपी ना गल हो गई होनी है, हाँ हूँ इन्हों ईडी का समन आ गया होना। की श्रोमणी अकाली दल नूं बादल परिवार की होमे तो आज़ादी चाहिए है, ता श्रोमणी अकाली दल जिहड़ा है वो दोबारा अपने उसी स्वरूप चाहेगा जिस स्वरूप से बनया। नॉट ओनली के बादलों की होमे तो आज़ादी चाहिए है, हरेक की होमे तो आज़ाद, मेरी होमे तो भी आज़ादी चाहिए है, जिन्हें भी अकाली दल के वर्कर है, जिन्हें भी अकाली दल के लीडर, सारिया की होमे तो आज़ादी चाहिए, सारिया दार्टियां सारिया के लीडर उस होमे तो आज़ादी चाहिए है। सत श्री अकाल जी, दैनिक सवेरा टीवी देख रहे हो तुसी, मैं हाँ विनित कपूर। सोशल मीडिया का दौर है और इस सोशल मीडिया के दौर के जदों कोई नामी बंदा कोई पोस्ट पाता है तो उस पोस्ट को लैके सवाल शुरू होते हैं। अज असी एक पोस्ट की गल कर रहे हैं जिहड़ी एच एस बैंस जिहड़े सरदार सुखबीर सिंह बादल दे प्रिंसीपल एडवाइजर ने उन्हां दी तरफों एक पोस्ट पाई गई, जिस तो बाद कई सवाल खड़े हुए हैं कि आखिर बैंस कहना की चाहते हैं। एच एस बैंस साढ़े नाल ने गलबात करने हैं। सर पोस्ट पाई तुसी एक जी और सियासी गलियारियां दे विच उस पोस्ट ते चर्चा शुरू हो गई है कि आखिर तुसी कहना की चाहते हो, तुसी आप ही दस दिओ तुहाडी पोस्ट दे मायने की ने जी। इस तरह हाँ कि तुसी क्या कि सियासी गलियारियां दे विच एक रूहानी पोस्ट बारे चर्चा शुरू हो गई, सो अपने आप च ही कॉन्ट्रडिक्शन है। जिहड़े भी मैनूं जाणदे लोग जो मेरी फेसबुक ते कोई मैनूं विजिट करदा उन्हां नूं पता है कि मैं अपनी फेसबुक के उत्ते कदे भी पोलिटिकल पोस्ट पाउंदा ही नहीं। वो पोस्ट की सी कि मैं अपने बारे गल कर रहा सी कि मैं सारी उम्र एक ही शख्स की गुलामी करता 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 उन्हूं ही जस्टिफाई करता करता इदा ही रहा, मतलब अपने उस एको बंदे नूं करता, तो मेरी यह मेरी जिंदगी की कहानी है, तो हूँ मैं इस जिंदगी तो मुक्ति चाहना, यह पोस्ट सी। तो इन्हूं लिया गया कि वह एक बंदा जिंद मैं जितों मैं मुक्ति चाहना, जिंद मैं गुलामी की, उसका प्रकाश सिंह बादल होने, जबकि मेरिया सारी फेसबुक चक के देख लो उस गुरबाणी दल हों, मैं पोलिटिकल करता ही नहीं, उस गुरबाणी दल्ला होंगे ने, उस होमे के खिलाफ गल् होंगे ने। होमे मतलब एक व्यक्ति का मतलब सीगा मैं खुद, मैं होमे मेरा आपा जिहड़ा हैगा कि उहदी गुलामी करदा कि मैं ठीक हाँ, मेरे हित की है, मैं गलत भी कर दवा, हाँ गलती तो हुई होनी है पर इस करके हुई होनी है, अब्बल तो हो ही नहीं, जानी कि अपने आप में जस्टिफाई करने के लिए तुम एक अजिहे व्यक्ति की गुलामी करते हैं, जे उ गलतियां किसी होर ने कितिया हो फिर तुम उन्होंने गलती की है, आप तुम जो की हो तो कहोगे अब्बल तो की नहीं, जे की है तो फिर वो आ वजह है, वो वजह है, उन्होंने जस्टिफाई कर देने। सो मैं कहना एक तरह की गुलामी है ये, तुम होमे की गुलामी करते हैं, और गुरबाणी कहती है कि आप गवाइए तो सौ पाइए, कि परमात्मा को पाना हो तो पहले आपा गवाना पैंदा, आपे की गुलामी अपने आप की गुलामी छड़नी पैंदी, अपने आप तो उपर उठना पैंदा, होमे तो आज़ाद होना पैंदा। तो वह पोस्ट तो यह सी, तो
ਉਹਨੂੰ ਲੋਕਾਂ ਨੇ ਜੋੜ ਦਿੱਤਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ 40 ਸਾਲ ਤੋਂ ਕੰਮ ਕਰ ਰਿਹਾ, ਉਹਨਾਂ ਦਾ ਵਿਸ਼ਵਾਸ ਪਾਤਰ ਮੰਨਿਆ ਜਾਂਦਾ, ਬਾਦਲ ਸਾਹਿਬ ਦਾ ਵੱਡਾ ਪੁਣਾ ਵੀ ਉਹਨਾਂ ਨੇ ਹਮੇਸ਼ਾ ਮੈਨੂੰ ਉਸ ਤਰ੍ਹਾਂ ਰੱਖਿਆ, ਤਾਂ ਉਹ ਲੋਕਾਂ ਨੇ ਜੋੜਤਾ ਵੀ ਅੱਛਾ ਜੀ ਹੁਣ ਇਹਦਾ ਮਤਲਬ ਹੋ ਗਿਆ ਕਿ ਇਹ ਛੱਡ ਕੇ ਜਾ ਰਹੇ। ਮੈਂ ਸਪਸ਼ਟ ਕਰ ਦੇਵਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨਾਲ ਜਿਹੜਾ ਮੇਰਾ ਰਿਸ਼ਤਾ ਆ ਉਹ ਬਹੁਤ ਹੀ ਕੋਮਲ, ਜਜ਼ਬਾਤੀ, ਰੂਹਾਨੀਅਤ ਵਾਲਾ ਰਿਸ਼ਤਾ ਹੈ। ਉਹਦੇ 'ਚ ਪੋਲੀਟਿਕਸ ਅਸਲ ਦੇ ਵਿੱਚ ਲੋਕਾਂ ਨੂੰ ਬਾਹਰੋਂ ਲੱਗਦਾ ਹੋਣਾ, ਲੇਕਿਨ ਉਸ ਰਿਸ਼ਤੇ ਵਿੱਚ ਕਦੇ ਮੇਰੀ ਕੋਈ ਗਰਜ਼ ਕਰ ਜਾਂ ਕਦੇ ਬਾਦਲ ਸਾਹਿਬ ਨੇ ਵੀ ਮੇਰੇ ਨਾਲ ਇੱਦਾਂ ਮਤਲਬ ਗਰਜ਼ ਦੇ ਹਿਸਾਬ ਨਾਲ ਕੋਈ ਗੱਲ ਕੀਤੀ ਹੋਵੇ, ਬਲਕਿ ਉਲਟ ਹੈ ਇਹਦੇ ਕਿ ਮੈਂ ਜਿਸ ਕਹਿੰਦਾ ਸੀ ਵੀ ਮੈਂ ਆਪੇ ਦੇ ਜ਼ੁਲਮ ਤੋਂ, ਮੈਂ ਆਪਣੇ ਆਪਣੇ ਆਪ ਨੂੰ ਜ਼ਾਲਿਮ ਕਹਿ ਰਿਹਾ ਸੀ ਕਿ ਮੈਨੂੰ ਕੋਈ ਬੰਦਾ ਹੋਮੇ ਉਹਦਾ ਜ਼ੁਲਮ ਕਰਦਾ ਹੋਵੇ, ਮਤਲਬ ਆਪਣੇ ਸਰੀਰ ਤੋਂ ਨਹੀਂ, ਹੋਮੇ ਦਾ ਮਤਲਬ ਹੁੰਦਾ ਈਗੋ, ਈਗੋ ਮਤਲਬ ਕਿ ਮੈਂ ਹੀ ਠੀਕ ਹਾਂ, ਮੇਰਾ ਹੀ ਹਿੱਤ, ਮੈਂ ਹੀ ਬਸ, ਮੈਂ ਸਾਰਾ ਦਿਨ ਕਰੀ ਜਾਣਾ। ਔਰ ਗੁਰਬਾਣੀ ਸਾਨੂੰ ਲਗਭਗ ਹਰੇਕ ਗੁਰੂ ਗ੍ਰੰਥ ਸਾਹਿਬ ਦੇ ਅੰਗ ਦੇ ਉੱਤੇ ਇਹ ਤੁਹਾਨੂੰ ਵਾਰਨਿੰਗ ਦਿੰਦੀ ਹੈ ਕਿ ਆਪਾਂ ਜਿਹੜਾ ਤੁਹਾਡਾ ਇਸ ਵਿਅਕਤੀ ਤੋਂ ਜਿਹਨੂੰ ਤੁਸੀਂ ਠੀਕ ਸਮਝੀ ਜਾਂਦੇ ਹੋ, ਇਹਨੂੰ ਇਹਦੇ ਲਈ ਮਰਦੇ ਜਾਂਦੇ ਹਾਂ, ਇਹ ਤੋਂ ਉੱਪਰ ਉੱਠੋ, ਹੋਮੇ ਤੋਂ ਉੱਪਰ ਉੱਠੋ, ਆਪਣੀ ਈਗੋ ਤੋਂ ਉੱਪਰ ਉੱਠੋ। ਅਤੇ ਬਾਦਲ ਸਾਹਿਬ ਦਾ ਤਾਂ ਉਲਟ ਆ ਕਿ ਬਾਦਲ ਸਾਹਿਬ ਤਾਂ ਵਿਚਾਰੇ, ਸੱਚੀ ਗੱਲ ਆ ਕਿ ਮੈਂ ਉਹਨਾਂ ਦੇ ਜ਼ੁਲਮ ਇੰਨੇ ਢਾਏ ਆ, ਕਈ ਵਾਰੀ ਸਮੇਂ ਸਿਰ ਕੰਮ ਨਹੀਂ ਕਰਨਾ, ਟਾਈਮ ਸਿਰ ਮੀਟਿੰਗ 'ਤੇ ਨਹੀਂ ਪਹੁੰਚਣਾ, ਉਹਨਾਂ ਨੇ ਕਦੇ ਕਿਸੇ ਨੂੰ ਮਹਿਸੂਸ ਵੀ ਨਹੀਂ ਹੋਣ ਦਿੱਤਾ ਮੈਨੂੰ ਕਿ ਮੈਂ ਕੋਈ ਗਲਤੀ ਕੀਤੀ ਹੈ। ਸੋ ਮੈਨੂੰ ਦੱਸੋ, ਕਈ ਵਾਰੀ ਆਪ ਸੋਚਦਾ ਹੁੰਦਾ ਤਾਂ ਮੈਨੂੰ ਇੱਦਾਂ ਲੱਗਦਾ ਵੀ ਯਾਰ ਉਸ ਬਜ਼ੁਰਗ ਨੂੰ ਮੈਂ ਇੰਨਾ ਕਿਉਂ ਉਹਨਾਂ ਨਾਲ ਸਿਤਮ ਕੀਤਾ। ਚਰਚਾ ਜਦੋਂ ਹੋਈ, ਸਿਆਸੀ ਗਲਿਆਰਾਂ 'ਚ ਚਰਚਾ ਸ਼ੁਰੂ ਹੋਈ ਅਤੇ ਪਾਰਟੀ ਦੇ ਵਿਚਾਲੇ ਵੀ ਚਰਚਾ ਸ਼ੁਰੂ ਹੋਈ ਹੋਈ, ਪਾਰਟੀ ਦੇ ਲੋਕ ਵੀ ਪੋਸਟ ਵੇਖ ਕੇ ਇੱਕ ਵਾਰ ਤਾਂ ਸੋਚਦੇ ਹੋਣਗੇ ਕਿ ਬੈਂਸ ਸਾਹਿਬ ਆਹ ਕੀ ਕਰ ਰਹੇ ਨੇ, ਕਿ ਪਾਰਟੀ ਤੋਂ ਕੋਈ ਫੋਨ ਆਇਆ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ ਕਿ ਹਾਂਜੀ ਦੱਸੋ ਤੁਸੀਂ ਕਿਸ ਤਰ੍ਹਾਂ ਦੀ ਪੋਸਟ ਪਾ ਰਹੇ ਹੋ। ਇਹ ਜਿਹੜੇ ਪੋਸਟ ਪਾਈ ਨਾ, ਜਿਹੜੇ ਤੁਸੀਂ ਇੱਥੇ ਕੋਈ ਹੋਰ ਪੱਤਰਕਾਰ ਲੋਕ ਵੀ ਸੀਗੇ, ਉਸ ਪੋਸਟ ਤੋਂ ਲਗਭਗ 1 ਘੰਟਾ ਪਹਿਲਾਂ ਜਾਂ 1/2 ਘੰਟਾ ਪਹਿਲਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲ ਕੇ ਗਿਆ ਸੀ। ਉਹ ਤੋਂ 2-3 ਘੰਟੇ ਬਾਅਦ ਸਾਡੀ ਫਿਰ ਮੀਟਿੰਗ ਸੀਗੀ, ਉਹ ਮੈਂ ਮੀਟਿੰਗ 1.5 ਘੰਟੇ ਦੀ ਮੀਟਿੰਗ ਸੀਗੀ, ਉਹ ਵੀ ਮੈਂ ਕਰਕੇ ਗਿਆ ਸੀਗਾ। ਨਾ ਤਾਂ ਮਤਲਬ ਉਹਨਾਂ ਨੇ ਕੋਈ ਜ਼ਿਕਰ ਕੀਤਾ ਜਾਂ ਫੋਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਬਾਦਲ ਸਾਹਿਬ ਤੋਂ ਤਾਂ ਖੈਰ ਉਹਨਾਂ ਨੂੰ ਤਾਂ ਮੇਰੀ ਸਮਝ ਆਈ ਆ, ਉਹਨਾਂ ਨੂੰ ਤਾਂ ਪਤਾ ਹੀ ਆ ਮੈਂ ਰੂਹਾਨੀਅਤ ਬਾਰੇ, ਜਾਂ ਮੈਂ ਸ਼ਾਇਰਾਨਾ ਜੀ ਨੇਚਰ ਦਾ ਬੰਦਾ, ਉਹਨਾਂ ਨੂੰ ਮੇਰੇ ਬਾਰੇ ਪਤਾ ਹੈ ਕਿ ਮਸਤ ਜਿਹਾ ਇਸ ਤਰ੍ਹਾਂ ਇਹ ਰੂਹਾਨੀ ਗੱਲਾਂ ਦੇ ਵਿੱਚ ਖੁੱਭ ਜਾਂਦਾ। ਤਾਂ ਜੇ ਕਿਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਦਿੰਦੇ ਵੀ ਕਾਕਾ ਇਹਦਾ ਮੈਂ ਨਾ ਕੀ ਹੋਇਆ, ਜਾਂ ਸੁਖਬੀਰ ਸਿੰਘ ਬਾਦਲ ਮੈਨੂੰ ਫੋਨ ਕਰ ਦਿੰਦੇ ਵੀ ਇਹਦਾ ਮੈਂ ਨਾ ਕੀ ਹੋਇਆ ਜੀ, ਤਾਂ ਮੈਨੂੰ ਆਪਣਾ ਆਪ ਛੋਟਾ ਲੱਗਣਾ ਸੀ ਕਿ ਜਿਹਨਾਂ ਬੰਦਿਆਂ ਨੂੰ ਮੇਰੇ 'ਤੇ ਇੰਨਾ 40 ਸਾਲ ਤੋਂ ਮੇਰੇ 'ਤੇ ਵਿਸ਼ਵਾਸ ਹੈ ਕਿ ਮੈਂ ਇੱਦਾਂ ਦਾ ਕੰਮ ਕਰਤਾ ਕਿ ਉਹਨਾਂ ਨੂੰ ਵੀ ਸ਼ੱਕ ਪੈ ਗਈ, ਉਹਨਾਂ ਨੂੰ ਵੀ ਪੁੱਛਣਾ ਪੈ ਗਿਆ। ਨਾ ਉਹਨਾਂ ਨੇ ਪੁੱਛਣਾ ਸੀ, ਮੈਨੂੰ ਪਤਾ ਸੀ ਨਹੀਂ ਪੁੱਛਣਾ, ਨਾ ਉਹਨਾਂ ਨੇ ਪੁੱਛਿਆ, ਨਾ ਉਹਨਾਂ ਨੇ ਪੁੱਛਣਾ ਸੀ, ਨਾ ਫੋਨ ਕਰਨਾ ਸੀ। ਹਾਂ ਇਹ ਗੱਲ ਤੁਹਾਡੀ ਸਹੀ ਹੈ ਕਿ ਪਾਰਟੀ ਦੇ ਕੁਛ ਹੋਰ ਬੰਦਿਆਂ ਨੂੰ ਜ਼ਰੂਰ ਸ਼ੱਕ ਜੀ ਪੈ ਗਈ, ਉਹ ਇਸ ਕਰਕੇ ਕਿ ਮਾਹੌਲ ਜਿਹਾ ਇਸ ਤਰ੍ਹਾਂ ਦਾ ਚੱਲ ਰਿਹਾ ਸੀ, ਪਿੱਛੇ ਜਾਂ ਬੀਬੀ ਜਗੀਰ ਕੌਰ ਜੀ ਇਸ ਤਰ੍ਹਾਂ ਕਰ ਗਏ। ਅਰੇ 2-3 ਦਿਨ ਪਹਿਲਾਂ ਤਾਂ ਮੈਂ ਬੀਬੀ ਜਗੀਰ ਕੌਰ ਜੀ ਦੇ ਬਾਰੇ 'ਚ ਪ੍ਰੋਗਰਾਮ ਕਰਕੇ ਆਇਆ ਸੀਗਾ ਕਿ ਪਾਰਟੀ ਨੂੰ ਇੱਦਾਂ ਛੱਡਣਾ ਠੀਕ ਨਹੀਂ ਹੁੰਦਾ, ਅਤੇ ਜਿਹੜਾ ਹੈਗਾ ਪਾਰਟੀ ਜਿਹੜੀ ਹੁੰਦੀ ਆ ਉਹ ਸਾਡੀ ਮਾਂ ਹੁੰਦੀ ਆ, ਐਡਾ ਮਾਣ ਸਤਿਕਾਰ ਦਿੰਦੀ ਆ। ਵੈਸੇ ਵੀ ਆਪਣਾ ਹੋਮੇ, ਉੱਥੇ ਵੀ ਮੈਂ ਇਹੀ ਗੱਲ ਕਹਿ ਕੇ ਆਇਆ ਸੀ ਕਿ ਹੋਮੇ ਤੋਂ ਉੱਪਰ ਉੱਠਣਾ ਚਾਹੀਦਾ। ਬੀਬੀ ਜੀ ਕਹਿੰਦੇ ਸੀ ਲਿਫਾਫਾ ਕਲਚਰ ਬੰਦ ਕਰੋ, ਤਾਂ ਮੈਂ ਕਿਹਾ ਬੀਬੀ ਜੀ ਕਹਿੰਦੇ ਲਿਫਾਫਾ ਕਲਚਰ ਬੰਦ ਕਰੋ, ਲੇਕਿਨ ਉਹਦਾ ਹੱਲ, ਉਹਦਾ ਤਰੀਕਾ ਕੀ ਕੱਢ ਰਹੇ ਹੈ ਕਿ ਲਿਫਾਫਾ ਮੇਰੇ ਨਾਂ ਦਾ ਕੱਢ ਦਿਓ, ਹੈ ਨਾ। ਇਹੀ ਕਹਿ ਰਹੇ ਸੀ ਨਾ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿ ਹਾਂ ਕਿ ਮੈਨੂੰ ਬਣਾ, ਹੈ ਨਾ। ਇਹਦਾ ਮਤਲਬ ਫਿਰ ਤਾਂ ਲਿਫਾਫਾ, ਇਹਦਾ ਮਤਲਬ ਤੁਸੀਂ ਇਹੀ ਕਹਿ ਰਹੇ ਹੋ ਨਾ ਕਿ ਲਿਫਾਫਾ ਮੇਰੇ ਹੱਕ 'ਚ ਕੱਢੋ। ਜੇ ਬੀਬੀ ਜੀ ਨੇ ਕਹਿਣਾ ਹੀ ਸੀ ਤਾਂ ਬੀਬੀ ਜੀ ਇਹ ਕਹਿੰਦੇ ਕਿ ਪ੍ਰਧਾਨ ਸਾਹਿਬ ਆਹ ਸਾਰੇ ਮੈਂਬਰ ਸਾਹਿਬਾਨ ਮੈਨੂੰ ਚਾਹੁੰਦੇ ਆ, ਮੈਜੋਰਟੀ ਮੇਰੇ ਨਾਲ ਆ, ਮੈਜੋਰਟੀ ਦਾ ਪ੍ਰਧਾਨ ਬਣਨਾ ਚਾਹੀਦਾ, ਤੁਸੀਂ ਮੈਂਬਰ ਸਾਹਿਬਾਨ ਨੂੰ ਪੁੱਛ ਲਓ ਜੇ ਤੁਹਾਨੂੰ ਲੱਗਦਾ ਮੇਰੇ ਨਾਲ ਆ ਇਹ ਕਰਕੇ ਇਹ ਕਹਿ ਰਹੇ ਆ, ਤਾਂ ਤੁਸੀਂ ਐਸਾ ਕਰੋ ਪਾਰਟੀ ਦੀ ਜਿਹੜੀ ਮੈਂਬਰ ਸਾਹਿਬਾਨ ਦੀ ਮੀਟਿੰਗ ਬੁਲਾ ਲਓ ਅਤੇ ਉਹਦੇ ਵਿੱਚ ਇੱਕ ਲੀਡਰ ਇਲੈਕਟ ਕਰ ਲਓ, ਜਿਵੇਂ ਪੋਲੀਟੀਕਲ ਪਾਰਟੀ ਜਦੋਂ ਸੀ ਐਮ ਚੂਜ਼ ਕਰਨਾ ਹੁੰਦਾ ਤਾਂ ਉਹ ਵਿਧਾਨ ਸਭਾ 'ਚ ਥੋੜ੍ਹੀ ਚੂਜ਼ ਹੁੰਦਾ, ਉਹ ਪਹਿਲਾਂ ਪਾਰਟੀ ਚੂਜ਼ ਕਰਦੀ ਆ ਫਿਰ ਵਿਧਾਨ ਸਭਾ 'ਚ ਜਾ ਕੇ ਵਿਸ਼ਵਾਸ ਮਤ ਲੈਂਦਾ। ਐਸ ਜੀ ਪੀ ਸੀ ਵੀ ਇੱਦਾਂ ਹੀ ਆ ਕਿ ਪਹਿਲਾਂ ਪਾਰਟੀ ਆਪਣਾ ਕੈਂਡੀਡੇਟ ਨੋਮੀਨੇਟ ਕਰਦੀ ਆ ਕਿ ਆਹ ਬੰਦਾ ਸਾਡੇ ਵੱਲੋਂ ਇਲੈਕਸ਼ਨ ਲੜੇਗਾ, ਫਿਰ ਉਹ ਇਲੈਕਸ਼ਨ ਲੜਦਾ ਜਾ ਕੇ ਜਨਰਲ ਹਾਊਸ ਦੇ ਵਿੱਚ, ਠੀਕ ਹੈ ਨਾ। ਜਿਹੜੇ ਫੋਨ ਤੁਹਾਨੂੰ ਆਏ, ਜਿਹੜੇ ਪਾਰਟੀ ਦੇ ਲੀਡਰ ਫੋਨ ਕਰਨ ਲੱਗੇ, ਉਹ ਕੀ ਪੁੱਛਦੇ? ਮੈਂ ਦੱਸਾਂ, ਸਭ ਨੂੰ ਤਾਂ ਮੇਰਾ ਪਤਾ ਹੈ ਕਿ ਜ਼ਰਾ ਜ਼ਰਾ ਬਾਦਲ ਸਾਹਿਬ ਔਰ ਪਾਰਟੀ ਪ੍ਰਤੀ ਸਮਰਪਿਤ ਹੈ, ਤਾਂ ਉਹ ਸਾਰਿਆਂ ਨੂੰ ਹੈਰਾਨੀ ਜਿਹੀ ਸੀਗੀ। ਤਾਂ ਉਹ ਕਹਿੰਦੇ ਬੈਂਸ ਸਾਹਿਬ ਕੀ ਹੋ ਗਿਆ, ਕੋਈ ਖਾਸ ਗੱਲ ਹੋ ਗਈ? ਤਾਂ ਮੈਨੂੰ ਦੱਸਣਾ ਪਿਆ ਵੀ ਗੁਰੂ ਮੇਰੇ ਕਿ ਅੱਜ ਤੱਕ ਤਾਂ ਮੈਂ ਕਦੇ ਸਿਆਸੀ ਗੱਲ ਕੀਤੀ ਨਹੀਂ, ਪਰ ਮੇਰੀ ਨੇਚਰ ਸਾਰੀ ਦੁਨੀਆ ਜਾਣਦੀ ਹੈ ਕਿ ਮੈਂ ਸਿਆਸਤ ਤੋਂ ਥੋੜ੍ਹਾ ਜਿਹਾ ਮਤਲਬ ਕਹਿੰਦੇ ਹੁੰਦੇ ਮੈਂ ਦੁਨੀਆ ਮੈਂ ਹੂੰ, ਦੁਨੀਆ ਕਾ ਤਲਬਗਾਰ ਨਹੀਂ ਹੂੰ, ਬਾਜ਼ਾਰ ਸੇ ਗੁਜ਼ਰਾ ਹੂੰ, ਖਰੀਦਾਰ ਨਹੀਂ ਹੂੰ। ਤਾਂ ਮੇਰੀ ਨੇਚਰ ਕੁਛ ਇਸ ਤਰ੍ਹਾਂ ਦੀ ਹੈ, ਸਿਆਸਤ 'ਚ ਹੈਗਾ ਪਰ ਸਿਆਸਤ ਦਾ ਤਲਬਗਾਰ ਨਹੀਂ ਹੈ। ਉਹ ਸਾਰੀ ਪਾਰਟੀ ਜਾਣਦੀ ਹੈ ਕਿ ਥੋੜ੍ਹਾ ਜਿਹਾ ਸੁਭਾਅ ਇਹਨਾਂ ਦਾ ਅਲੱਗ ਜਿਹੀ ਕਿਸਮ ਦਾ, ਤਾਂ ਮਜ਼ਾਕ 'ਚ ਪੁੱਛਦੇ ਸੀ ਵੀ ਕੀ ਹੋ ਗਿਆ, ਕੀ ਕਹਿਣਾ ਚਾਹੁੰਦੇ ਆ। ਤਾਂ ਉਹਨਾਂ ਦੱਸਦਾ ਵੀ ਹੱਸ ਹੱਸ ਕੇ ਹੀ ਵੀ ਯਾਰ ਵੀ ਮੇਰੇ ਇਹ
ਗੁੱਤਾ ਵੱਢ ਲੈਂਦਾ। ਕਹਿੰਦੇ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤੇ ਅਕਾਲੀ ਦਲ ਦੇ ਨਾਲ ਵੀ ਕੁਛ ਇਸੇ ਤਰ੍ਹਾਂ ਦੇ ਇੰਸੀਡੈਂਟਸ ਹੋ ਰਹੇ ਨੇ ਕਿ ਆਪਣੇ ਜਦੋਂ ਸਵਾਲ ਚੁੱਕਦੇ ਨੇ, ਵਿਰੋਧੀ ਤੇ ਸਵਾਲ ਚੱਕ ਹੀ ਰਹੇ ਨੇ, ਆਪਣੇ ਜਦੋਂ ਸਵਾਲ ਚੱਕਦੇ ਨੇ ਤੇ ਫਿਰ ਮਸਲੇ ਵੱਡੇ ਹੋ ਜਾਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਕਈ ਆਪਣੇ ਜਿਹੜੇ ਨੇ ਸਵਾਲ ਚੁੱਕ ਕੇ ਪਾਰਟੀ ਤੋਂ ਅੱਡ ਹੋਏ, ਔਰ ਉਹਨਾਂ ਨੇ ਤਾਂ ਇਹ ਤੱਕ ਕਹਿ ਤਾ ਕਿ ਸਿਰਫ ਸੁਖਬੀਰ ਸਿੰਘ ਬਾਦਲ ਦੀ ਚੱਲ ਰਹੀ ਹੈ, ਹੋਰ ਕਿਸੇ ਦੀ ਨਹੀਂ ਚੱਲ ਰਹੀ, ਮਾਫੀਆ ਰਾਜ ਨਾਲ ਜੋੜਤਾ, ਸਿੱਧੇ ਤੌਰ ਤੇ ਬਹੁਤ ਵੱਡੇ ਕਈ ਐਲੀਗੇਸ਼ਨ ਲੱਗੇ ਤੇ ਉਹੋ ਜਿਹੇ ਐਲੀਗੇਸ਼ਨਾਂ ਦੇ ਵਿੱਚ ਤੁਹਾਡੀ ਆ ਪੋਸਟ ਬੰਬ ਦੀ ਤਰ੍ਹਾਂ ਸੀ। ਇਸ ਨੂੰ ਸਿੱਧੇ ਤੌਰ ਤੇ ਕਹਾਂਗੇ ਕਿ ਬੰਬ ਦੀ ਤਰ੍ਹਾਂ ਸੀ। ਬਈ ਇੱਕ ਪੁਰਾਣਾ ਸਾਥੀ ਜਿਹੜਾ 30-40 ਸਾਲ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਰਿਹਾ ਹੋਇਆ, ਉਸ ਤੋਂ ਬਾਅਦ ਸੁਖਬੀਰ ਬਾਦਲ ਨਾਲ ਰਿਹਾ ਹੋਏ, ਉਹ ਸ਼ਖਸ ਵੀ ਹੁਣ ਇਸ ਤਰ੍ਹਾਂ ਦੀ ਪੋਸਟ ਪਾ ਕੇ ਕਿਤੇ ਆਪਣੇ ਆਪ ਨੂੰ ਅੱਡ ਤਾਂ ਨਹੀਂ ਕਰਨ। ਪਹਿਲੀ ਗੱਲ ਤਾਂ ਜਿਹੜੀ ਇਹ ਪੋਸਟ ਪਾਈ ਸੀ ਨਾ, ਉਹ ਤੋਂ 2-3 ਮਿੰਟ ਬਾਅਦ ਜਦੋਂ ਮੈਂ ਥੱਲੇ ਕਮੈਂਟਸ ਦੇਖੇ ਲੋਕਾਂ ਦੇ, ਤਾਂ ਮੈਨੂੰ ਲੱਗਾ ਓਹੋ ਹੋ ਇਹ ਤਾਂ ਕੁਛ ਹੋਰ ਹੀ ਸਮਝ ਗਏ। ਤਾਂ 2-3 ਮਿੰਟ ਦੇ ਵਿੱਚ ਹੀ, ਤਾਂ 2-3 ਮਿੰਟ ਵਿੱਚ ਹੀ ਮੈਂ ਪੋਸਟ ਜਿਹੜੀ ਉਹਦੇ ਬਾਰੇ ਇੱਕ ਹੋਰ ਪੋਸਟ ਪਾਈ ਵੀ ਮੇਰੇ ਮਾਲਕੋ ਇਹਦਾ ਮਹਿਣਾ ਇਹ ਨਹੀਂ ਹੈ, ਇਹਦਾ ਮਹਿਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੋਮੇ ਦੀ ਗੁਲਾਮੀ ਬਾਰੇ ਗੱਲ ਕੀਤੀ ਗਈ, ਉਹਦੇ ਬਾਰੇ 'ਚ ਹੈ। ਹੁਣ ਤੁਸੀਂ ਗੱਲ ਕਹੀ ਕਿ ਜੇ ਉਹ ਜੀ ਹਾਲਾਤ ਮਾੜੇ ਹੋਣ ਤਾਂ ਪਤਾ ਹੀ ਭੂਤ 'ਤੇ ਬੈਠਾ ਹੋਵੇ ਤਾਂ ਵੀ, ਬਿਲਕੁਲ ਸੱਚੀ ਗੱਲ ਆ, ਉਹ ਇਸ ਤਰ੍ਹਾਂ ਹੁੰਦੀ ਹੈ। ਹੁਣ ਤੁਸੀਂ ਦੇਖੋ ਕਿ ਇਸ ਪੋਸਟ ਬਾਰੇ ਥੱਲੇ ਮੈਂ ਕਮੈਂਟਸ ਪੜ੍ਹੇ, ਹਾਂ ਹੁਣ BJP ਨਾਲ ਗੱਲ ਹੋ ਗਈ ਹੋਣੀ ਆ, ਹਾਂ ਹੁਣ ਇਹਨਾਂ ਨੂੰ ED ਦਾ ਸਮਨ ਆ ਗਿਆ ਹੋਣਾ, ਹਾਂ ਹੁਣ ਭਗਵੰਤ ਮਾਨ ਦੀ ਪਾਰਟੀ ਨੇ ਕੱਸ ਦਿੱਤੇ ਹੋਣੇ ਆ, ਹੈ ਨਾ। ਅੱਛਾ ਇਹ ਵੀ ਨਹੀਂ ਦੇਖਿਆ ਵੀ 2 ਮਿੰਟ ਲਈ ਕੱਸਣੇ ਸੀ, 2 ਮਿੰਟ ਬਾਅਦ ਤਾਂ ਮੈਂ ਦੂਜੀ ਪੋਸਟ ਪਾਤੀ, ਹੈ ਨਾ। ਇਹ ਵੀ ਨਹੀਂ ਵੀ ਘੰਟਾ ਬਾਅਦ ਪਾਈ ਹੁੰਦੀ ਤਾਂ ਲੋਕ ਇਹ ਵੀ ਕਹਿ ਸਕਦੇ ਸੀ ਵਿੱਚ ਵਿੱਚ ਬਾਦਲ ਸਾਹਿਬ ਨੇ ਫੋਨ ਕਰਕੇ ਮਨਾ ਲਿਆ, ਹੈ ਨਾ, ਕਹਿ ਸਕਦੇ ਮਤਲਬ ਮੈਂ ਤਾਂ 2 ਮਿੰਟ ਬਾਅਦ ਹੀ ਹੋਰ ਕਰਤਾ। ਤਾਂ ਇਹ ਸਗੋਂ ਜਿਹੜੀ ਪੋਸਟ ਸੀ ਨਾ, ਇਸ ਗੱਲ ਦਾ ਸਬੂਤ ਸੀ ਵੀ ਜਿੱਦਾਂ ਮਤਲਬ ਜੋ ਦਿਲ ਕਰਦਾ ਕਿਸੇ ਉਹ ਯਕੀਨ ਕਰ ਲੈਂਦਾ, ਠੀਕ ਹੈ ਨਾ, ਕਿ ਆਹ ਮੈਂ ਬੈਠਾ ਪਾਰਟੀ ਦੇ ਆਫਿਸ ਦੇ ਵਿੱਚ, ਹੈ ਨਾ। ਕੱਲ੍ਹ ਵੀ ਪਾਰਟੀ ਆਫਿਸ 'ਚ ਬੈਠਾ ਜਦੋਂ ਜਿਸ ਦਿਨ ਪੋਸਟ ਪਾਈ ਹੈ, ਉਹ ਤੋਂ ਬਾਅਦ ਵੀ ਇੱਥੇ 1-1.5 ਘੰਟਾ ਸਰੀ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਮੀਟਿੰਗ ਸੀ, ਅੱਜ ਵੀ ਉਹਨਾਂ ਦੇ ਨਾਲ ਹੀ ਸਾਰਾ ਦਿਨ ਮੀਟਿੰਗ ਸੀਗਾ, ਉਹ ਵੀ ਪ੍ਰੈਸ ਕਾਨਫਰੰਸ ਕਰਕੇ ਆਏ। ਤਾਂ ਇਹ ਸਗੋਂ ਪੋਸਟ ਨਾ ਇਸ ਗੱਲ ਦਾ ਸਬੂਤ ਸੀ, ਅਸਲੀਅਤ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਨਾ, ਉਹ ਜਾਂ ਸਰਬਕਾਰ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ, ਜਿਹੜਾ ਹਮਲਾ ਇਹਨਾਂ 'ਤੇ ਹੋ ਰਿਹਾ ਉਹ ਅਸਲ 'ਚ ਨਾ ਸਮਝਣ ਦੀ ਲੋੜ ਹੈ, ਇਹ ਉਹਨਾਂ 'ਤੇ ਨਹੀਂ ਹੋ ਰਿਹਾ ਹੈ, ਇਹ ਅਸਲ 'ਚ ਸਿੱਖ ਕੌਮ 'ਤੇ ਹੋ ਰਿਹਾ। ਕਿਉਂਕਿ ਜਿਹੜੇ ਸਾਡੇ ਜਿਹੜੀ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਵੱਡੀਆਂ ਤਾਕਤਾਂ ਲੱਗੀਆਂ ਹੋਈਆਂ ਨੇ ਕਿ ਪੰਜਾਬ ਦੇ ਵਿੱਚੋਂ ਪੰਥਕ ਸਿਆਸਤ ਨਾਂ ਦੀ ਚੀਜ਼, ਸਿੱਖ ਸਿਆਸਤ ਨਾਂ ਦੀ ਚੀਜ਼ ਖਤਮ ਕਰਨੀ ਹੈ। ਉਹਨੂੰ ਖਤਮ ਕਰਨ ਦਾ ਤਰੀਕਾ ਕਿ ਉਹਨੂੰ ਰਿਪ੍ਰਜੈਂਟ ਕੌਣ ਕਰਦਾ, ਸਿੰਬਲਾਈਜ਼ ਕੌਣ ਕਰਦਾ? ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ, ਔਰ ਸਭ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਬਾਰੇ ਗੱਲ ਕਰਾਂਗੇ ਤਾਂ ਲੋਕ ਸੁਣਦੇ ਨਹੀਂ ਕਿ ਮੈਂ ਗੱਲ ਕਰ ਲੈਂਦੋ। ਤਾਂ ਫਿਰ ਆਪਾਂ ਇੱਦਾਂ ਕਰੀਏ ਕਿ ਕਿਸੇ ਸ਼ਖਸੀਅਤਾਂ ਜਿਹੜੀਆਂ ਇਹਨਾਂ ਦੀਆਂ ਸਟਰੋਂਗ ਨੇ, ਜਿਹੜੇ ਇਹਨਾਂ ਦੇ ਜਰਨੈਲ ਸਟਰੋਂਗ ਹੈ, ਇਹਨਾਂ ਨੂੰ ਬਦਨਾਮ ਕਰੋ। ਸੋ ਜੇ ਪੰਥ ਨਾਲੋਂ ਪਾਰਟੀ, ਉਹਨੇ ਦੇਖ ਲਿਆ ਕਿ ਇੱਥੇ ਫੌਜਾਂ ਵੀ ਭੇਜ ਕੇ ਦੇਖ ਲਈਆਂ, ਕੁਛ ਨਹੀਂ ਹੁੰਦਾ, ਪੰਥ ਫਿਰ ਵੀ ਇਕੱਠਾ ਰਹਿੰਦਾ, ਫੌਜਾਂ ਵੀ ਭੇਜ ਲਈਆਂ, ਫਿਰ ਉਹਨੇ ਕਿਹਾ ਵੀ ਇਹਨਾਂ ਦੀ ਤਾਕਤ ਕੀ ਹੈ? ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ, ਪੰਥ। ਤਾਂ ਉਹਨਾਂ ਨੇ ਸੋਚਿਆ ਕਿ ਪੰਥ ਦੇ ਮਨ 'ਚ ਜ਼ਹਿਰ ਭਰੋ ਤਾਂ ਕਿ ਪੰਥ ਇਹਨਾਂ ਨਾਲ ਟੁੱਟੇ। ਉਹ ਫਿਰ ਜ਼ਹਿਰ ਭਰਨ ਦੇ ਲਈ ਉਹ ਇਲਜ਼ਾਮ ਲਾਏ ਗਏ ਵੀ ਉਹ ਜਿਹੜੇ ਸਾਰੇ ਆਪੇ ਪਤਾ ਨਹੀਂ ਕਿਹਨੇ ਕਰਾਏ ਕਿਹਨੇ ਕਰਾਏ ਲਾ ਕੇ ਉਹਦੀ ਬੇਅਦਬੀ ਦੇ। ਰੋਕਣਾ ਚਾਹੁੰਗਾ ਤੁਹਾਨੂੰ ਬੈਂਸ ਸਾਹਿਬ, ਜਦੋਂ ਰਾਮ ਰਹੀਮ ਨੂੰ ਮਾਫ਼ੀ ਦਿੱਤੀ ਗਈ ਹੈ ਤਾਂ ਐਲੀਗੇਸ਼ਨ ਲੱਗੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਐਲੀਗੇਸ਼ਨ ਲੱਗੇ, ਜਦੋਂ ਉਸ ਬੇਅਦਬੀ ਦਾ ਇਨਸਾਫ਼ ਮੰਗਣ ਲਈ ਲੋਕਾਂ ਨੇ ਮੋਰਚਾ ਲਾਇਆ ਉਹਨਾਂ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਸ 'ਤੇ ਐਲੀਗੇਸ਼ਨ ਲੱਗੇ। ਲੋਕ ਤਾਂ ਇਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਪੰਥ ਦੇ ਰਾਖੇ ਕਹਾਉਣ ਵਾਲੇ ਪੰਥ ਦੀ ਰਾਖੀ ਨਹੀਂ ਕਰ ਸਕੇ, ਸਿੱਧੇ ਤੌਰ 'ਤੇ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸ਼ਾਨਾ ਮਤਾ ਇਤਿਹਾਸ ਸੀ ਉਹ ਬਾਦਲ ਪਰਿਵਾਰ ਨੇ ਸਵਾਹ ਕਰਤਾ। ਦੱਸਦਾ ਮੈਂ ਤੁਹਾਨੂੰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਿਆ ਇਹ ਇਲਜ਼ਾਮ ਉਨੇ ਕੇ ਸੱਚੇ ਆ ਜਿੰਨਾ ਕਿ ਇਸ ਪੋਸਟ ਬਾਰੇ ਪਾਈਆਂ ਹੋਈਆਂ ਪੋਸਟਾਂ ਸੱਚੀਆਂ ਨਿਕਲੀਆਂ ਬਾਅਦ 'ਚ, ਹੈ ਨਾ ਜੀ। ਇੱਕੋ ਚੀਜ਼ ਲੈ ਲੈਂਦੇ ਆਪਾਂ, ਜਿਹੜਾ ਤੁਸੀਂ ਗੋਲੀ ਕਾਂਡ ਦੀ ਗੱਲ ਕੀਤੀ ਹੈ, ਬੇਅਦਬੀ ਤੋਂ ਬਾਅਦ ਜਿਹੜੀ ਉਹ ਗੋਲੀ ਕਾਂਡ ਹੋਈ ਹੈ, ਰੌਲਾ ਪਾ ਤਾ ਜੀ ਕਿ ਮੁੱਖ ਮੰਤਰੀ ਨੇ ਇੱਕ ਔਰਡਰ ਦਿੱਤੇ ਜੀ, ਇਹ ਕੀਤਾ ਜੀ, ਔਰ ਕੋਈ ਐਕਸ਼ਨ ਨਹੀਂ ਲਿਆ ਜੀ, ਉਹ ਜੀ ਲਿਖਤਾ ਜੀ ਅਨਰੈਕਗਨਾਈਜ਼ਡ ਜਾਂ ਪਤਾ ਅਨਆਈਡੈਂਟੀਫਾਈਡ ਬੰਦਿਆਂ ਦੇ ਕੇਸ ਕਰਤਾ, ਕੁਝ ਨਹੀਂ, ਐਕਸ਼ਨ ਨਹੀਂ ਲਿਆ ਜੀ। ਮੈਂ ਤੁਹਾਨੂੰ ਥੋੜ੍ਹਾ ਜਿਹਾ ਕਰੈਕਟ ਕਰਾਂ, ਔਰ ਜਿਹੜੇ ਸੁਣ ਰਹੇ ਉਹ ਵੀ ਪਲੀਜ਼ ਸੁਣ ਲੈਣ ਧਿਆਨ ਨਾਲ। ਪੰਜਾਬ ਦੇ ਵਿੱਚ ਹਜ਼ਾਰਾਂ ਬੱਚੇ, ਹਜ਼ਾਰਾਂ ਦੀ ਗਿਣਤੀ 'ਚ ਜੇ ਲੱਖ ਵੀ ਹੋ ਸਕਦੇ ਆ, ਪਿੰਡ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਕੋਹ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ। ਉਹਦੇ ਉੱਤੇ ਕਿਸੇ ਥਾਣੇਦਾਰ 'ਤੇ ਵੀ ਐਕਸ਼ਨ ਨਹੀਂ ਆਇਆ, ਕਿਸੇ SP ਨੂੰ ਵੀ ਟ੍ਰਾਂਸਫਰ ਨਹੀਂ ਕੀਤਾ ਗਿਆ, ਟ੍ਰਾਂਸਫਰ ਜਾਂ ਕੋਈ ਡਿਸਮਿਸ ਤਾਂ ਬਹੁਤ ਦੂਰ ਦੀ ਗੱਲ। DGP ਨੂੰ ਤਾਂ ਕੁਝ ਭੁੱਲੇ ਜਾਓ, DGP ਨੂੰ ਤਾਂ ਇੱਥੇ ਮੈਡਲ ਮਿਲਦੇ ਰਹੇ ਇਸ ਕੰਮਾਂ ਲਈ। ਸਾਡੇ ਸਵੇਰੇ 2 ਬੱਚੇ ਸ਼ਹੀਦ ਹੋਏ ਸੀਗੇ, ਜੋ ਵੀ ਉੱਥੇ ਹਾਲਾਤ ਸੀਗੇ ਉਹ ਤਾਂ ਚਲੋ ਬਾਅਦ 'ਚ ਕੋਰਟ ਦੇਖਦੀ ਹੈ, ਲੇਕਿਨ
ਸਰਕਾਰ ਕੀ ਕਰ ਸਕਦੀ ਸੀ ਉਸ ਵੇਲੇ? ਸਰਕਾਰ ਜੋ ਕਰ ਸਕਦੀ ਸੀ ਕਿ ਜਿਹੜੇ ਉੱਥੇ ਬੰਦੇ ਇਸ ਗੱਲ ਦੇ ਵਿੱਚ ਇਨਵੋਲਵ ਸੀ ਉਹਨਾਂ ਨੂੰ ਫੋਰਨ ਸਸਪੈਂਡ ਕਰਕੇ ਉਹਨਾਂ 'ਤੇ ਕੇਸ ਰਜਿਸਟਰ ਕੀਤਾ ਜਾਵੇ। 11 ਬੰਦਿਆਂ 'ਤੇ ਬਾਈ ਨੇਮ, ਬਾਈ ਨੇਮ, ਅਨਆਈਡੈਂਟੀਫਾਈਡ ਨਹੀਂ, ਬਾਈ ਨੇਮ, ਨਾਂ ਦੇ ਲਿਖ ਕੇ ਵੀ ਆਹ 11 ਬੰਦੇ, ਉਹਨਾਂ 'ਤੇ ਕੇਸ ਰਜਿਸਟਰ ਕੀਤਾ ਗਿਆ। ਐੱਸ ਪੀ ਨੂੰ ਸਸਪੈਂਡ ਕੀਤਾ ਗਿਆ, ਡੀ ਐੱਸ ਪੀ ਨੂੰ ਸਸਪੈਂਡ ਕੀਤਾ ਗਿਆ। ਉਸ ਵੇਲੇ ਜਿਹੜੀ ਇੱਥੇ ਮੈਂ ਤੁਹਾਨੂੰ ਦੱਸਿਆ ਨਾ, ਇੱਥੇ ਹਜ਼ਾਰਾਂ ਬੱਚੇ ਮਰ ਗਏ ਤਾਂ ਇੱਥੇ ਐੱਸ ਐੱਚ ਓ ਦਾ ਐਕਸ਼ਨ ਨਹੀਂ ਆਇਆ। ਉਸ ਵੇਲੇ ਡੀ ਜੀ ਪੀ ਸੀ ਜਿਹੜਾ ਸੁਮੇਸ਼ ਸੈਣੀ, ਪੰਜਾਬ ਦੇ ਇਤਿਹਾਸ 'ਚ ਇੱਕੋ ਇੱਕ ਇਗਜ਼ਾਮਪਲ ਹੈ ਇਹ ਕਿ ਦੋ ਬੱਚਿਆਂ ਦੀ ਸ਼ਹਾਦਤ ਹੋਈ ਔਰ ਸਟੇਟ ਗਵਰਨਮੈਂਟ ਕੋਲ ਵੱਡੀ ਤੋਂ ਵੱਡੀ ਪਾਵਰ ਕੀ ਹੁੰਦੀ ਹੈ? ਡੀ ਜੀ ਪੀ ਨੂੰ ਲਾ ਦੇ। ਉਹ ਡੀ ਜੀ ਪੀ ਨੂੰ ਇਹ ਕਹਿ ਕੇ ਲਾਇਆ ਗਿਆ ਕਿ ਆਹ ਦੋ ਬੱਚਿਆਂ ਦੀ ਜਿਹੜੀ ਸ਼ਹਾਦਤ ਹੋਈ ਆ ਇਹਦੇ ਉੱਤੇ ਤੁਹਾਡੀ ਜਿਹੜੀ ਐਕਸ਼ਨ ਆ ਇਹਦੇ ਇਹਦੇ ਕਰਕੇ ਤੁਹਾਨੂੰ ਲਾਇਆ ਜਾ ਰਿਹਾ। ਸਟੇਟ ਗਵਰਨਮੈਂਟ ਤੋਂ ਵੱਧ ਕਰ ਹੀ ਨਹੀਂ ਸਕਦੀ, ਤੋਂ ਵੱਧ ਕਚਹਿਰੀ ਨੇ ਕਰਨਾ ਹੁੰਦਾ। ਜਿਹਨੂੰ ਤੁਹਾਨੂੰ ਪਤਾ ਸਜ਼ਾਵਾਂ ਤੋਂ ਸਰਕਾਰ ਨਹੀਂ ਦਿੰਦੀ, ਸਰਕਾਰਾਂ ਜਿਹੜੀਆਂ ਸਜ਼ਾਵਾਂ ਜਿਹੜੀਆਂ ਉਹ ਕਚਹਿਰੀ ਦਿੰਦੀ ਹੈ। ਉਹ ਕੇਸ ਕਚਹਿਰੀ ਦੇ ਵਿੱਚ ਗਿਆ। 11 ਬੰਦੇ ਜਿਹੜੇ ਸੀਗੇ ਜਿਹੜੇ ਅਸੀਂ ਨੋਮੀਨੇਟ ਕੀਤੇ ਸੀ, ਆਹ ਬੰਦੇ ਗਿਲਟੀ ਹੈ, ਉਹਨਾਂ 'ਚੋਂ 5 ਬੰਦਿਆਂ ਨੂੰ ਅਮਰਿੰਦਰ ਸਿੰਘ ਦੀ ਸਰਕਾਰ ਨੇ ਛੱਡਤਾ। ਜਿਹੜਾ ਮੁੱਖ ਮੰਤਰੀ ਆਪਣੀ ਸਟੇਟ ਵਿੱਚ ਦੋ ਮੁੱਖ ਔਰ ਆਪ ਮੰਨਦੇ ਆ ਵੀ ਦੋ ਵਜੇ ਜਿਹੜਾ ਫੋਨ ਹੋਇਆ ਸੀ ਕੋਟਕਪੂਰੇ ਬਾਰੇ ਸੀ, ਜਿੱਥੇ ਕਿਲਿੰਗ ਨਹੀਂ ਹੋਈ, ਕਿਲਿੰਗ ਤਾਂ ਬਹਿਬਲ ਕਲਾਂ ਹੋਈ ਸੀ। ਜਿਹੜਾ ਸਟੇਟ ਦਾ ਮੁੱਖ ਮੰਤਰੀ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਕੱਲੇ ਇੱਦਾਂ ਦੇ ਮੁੱਖ ਮੰਤਰੀ ਹੋਣਗੇ ਜਿਹੜੇ ਰਾਤ ਨੂੰ 2 ਵਜੇ 20 ਮਿੰਟ ਮੋਨੀਟਰ ਕਰ ਰਹੇ, ਜੇ ਮੇਰੀ ਸਟੇਟ 'ਚ ਟੈਨਸ਼ਨ ਆ ਤਾਂ ਮੈਂ ਸੌ ਨਹੀਂ ਗਿਆ, ਉਹ ਉਸ ਗੱਲ ਨੂੰ ਮੋਨੀਟਰ ਕਰ ਰਹੇ ਸੀਗੇ। ਔਰ ਜਿਹੜੀ ਕਿਲਿੰਗ ਜੋੜਦੀ ਉੱਥੇ ਤਾਂ ਕਿਲਿੰਗ ਨਹੀਂ ਹੋਈ, ਜਿਹੜੀ 2 ਵਜੇ ਵਾਲੀ ਦੀ ਗੱਲ ਕਰ ਰਹੇ ਉਹ ਤਾਂ ਕੋਟਕਪੂਰੇ ਨਾਲ ਆ, ਕੋਟਕਪੂਰੇ ਤਾਂ ਕਿਲਿੰਗ ਨਹੀਂ ਹੋਈ, ਕਿਲਿੰਗ ਤਾਂ ਬਹਿਬਲ ਕਲਾਂ ਹੋਈ ਆ, ਲੇਕਿਨ ਉਹਨੇ ਜੋੜਤੀ ਵੀ ਜੀ 2 ਵਜੇ ਹੁਕਮ ਦਿੱਤਾ ਇਹਨਾਂ ਨੇ, ਮਤਲਬ 2 ਵਜੇ ਹੁਕਮ ਦਿੱਤਾ ਸਵੇਰ ਰਾਤ ਦੇ ਵੀ ਮਾਰ ਦਿਓ 2 ਬੱਚੇ। ਹੈ ਕੋਈ ਮੁੱਖ ਮੰਤਰੀ ਇੱਦਾਂ ਕਰ ਸਕਦਾ? ਪਹਿਲੀ ਗੱਲ ਤਾਂ, ਦੂਜੀ ਗੱਲ ਜਿਸ ਦਿਨ ਦੀ ਫੋਨ 'ਤੇ ਉਹ ਗੱਲ ਕਰ ਰਹੇ ਉਹ ਤਾਂ ਹੁਣ ਉਹਨਾਂ ਦੀ ਰਿਪੋਰਟ 'ਚ ਆ ਗਿਆ ਵੀ ਉਹ ਤਾਂ ਕੋਟਕਪੂਰੇ ਬਾਰੇ ਗੱਲ ਹੋਈ ਸੀਗੀ, ਉਸ ਦਿਨ ਕੋਟਕਪੂਰੇ ਦਾ ਇੰਸੀਡੈਂਟ ਹੋਇਆ ਸੀਗਾ, ਕੋਟਕਪੂਰੇ ਤੋਂ ਉੱਥੇ ਦੀ ਕਿਲਿੰਗ ਨਹੀਂ ਹੋਈ। ਅਜੇ ਵੀ ਜਾਂਚ ਹੋ ਰਹੀ। ਚਲੋ ਇੱਕ ਆਖਰੀ ਸਵਾਲ ਮੈਂ ਸਭ ਇੱਕ ਆਖਰੀ ਸਵਾਲ ਤੁਹਾਡੇ ਤੋਂ ਲਊਂਗਾ। ਤੁਸੀਂ ਹੋਮੇ ਦੀ ਗੱਲ ਕੀਤੀ, ਵਿਰੋਧੀ ਜਿਹੜੇ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਪਰਿਵਾਰ ਦੀ ਹੋਮੇ ਤੋਂ ਆਜ਼ਾਦੀ ਚਾਹੀਦੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਦੁਬਾਰਾ ਆਪਣੇ ਉਸੀ ਸਵਰੂਪ 'ਚ ਆਏਗਾ ਜਿਸ ਸਵਰੂਪ 'ਚ ਬਣਿਆ ਸੀ। ਠੀਕ, ਨੋਟ ਓਨਲੀ ਕਿ ਬਾਦਲਾਂ ਦੀ ਹੋਮੇ ਤੋਂ ਆਜ਼ਾਦੀ ਚਾਹੀਦੀ ਆ, ਹਰੇਕ ਦੀ ਹੋਮੇ ਤੋਂ ਆਜ਼ਾਦੀ, ਮੇਰੀ ਹੋਮੇ ਤੋਂ ਵੀ ਆਜ਼ਾਦੀ ਚਾਹੀਦੀ ਹੈ, ਜਿੰਨੇ ਵੀ ਅਕਾਲੀ ਦਲ ਦੇ ਵਰਕਰ ਆ, ਜਿੰਨੇ ਵੀ ਅਕਾਲੀ ਦਲ ਦੇ ਲੀਡਰ, ਸਾਰਿਆਂ ਦੀ ਹੋਮੇ ਤੋਂ ਆਜ਼ਾਦੀ ਚਾਹੀਦੀ, ਸਾਰਿਆਂ ਦੀਆਂ ਪਾਰਟੀਆਂ ਨੂੰ, ਸਾਰਿਆਂ ਦੇ ਲੀਡਰਾਂ ਨੂੰ ਉਸ ਹੋਮੇ ਤੋਂ ਆਜ਼ਾਦੀ ਚਾਹੀਦੀ ਹੈ। ਹਰੇਕ ਅਕਾਲੀ ਦਲ ਦੀ ਗੱਲ ਜਾਂ ਕਿਸੇ ਵੀ ਪਾਰਟੀ ਦੀ ਗੱਲ, ਪ੍ਰਧਾਨ ਕਿੱਦਾਂ ਚੁਣੇ ਜਾਂਦੇ ਆ? ਪ੍ਰਧਾਨ ਅਪੁਆਇੰਟ ਤਾਂ ਨਹੀਂ ਹੁੰਦੇ ਹੈ, ਹੈਨਾ, ਕੋਈ ਇਹ ਤਾਂ ਨਹੀਂ ਕੋਈ ਬੰਦਾ ਅਪੁਆਇੰਟ ਕਰਦਾ, ਪ੍ਰਧਾਨ ਚੁਣੇ ਜਾਂਦੇ ਆ। ਚੁਣਦਾ ਕੌਣ ਆ? ਡੈਲੀਗੇਟਸ। ਡੈਲੀਗੇਟਸ ਨੂੰ ਕੌਣ ਚੁਣਦਾ? ਵਰਕਰਸ, ਜਿਹੜੇ ਮੈਂਬਰ ਹੁੰਦੇ ਪਾਰਟੀ ਦੇ, ਪ੍ਰਾਇਮਰੀ ਵਰਕਰ, ਉਹ ਚੁਣਦੇ ਆ। ਸਰ ਸੁਖਬੀਰ ਸਿੰਘ ਬਾਦਲ ਨੂੰ ਕਿਹਨੇ ਚੁਣਿਆ? ਡੈਲੀਗੇਟਸ ਨੇ। ਡੈਲੀਗੇਟਸ ਉਸ ਵੇਲੇ ਕੌਣ ਲੋਕ ਸੀਗੇ? ਢੀਂਸਾ ਸਾਹਿਬ ਵੀ ਵਿੱਚ ਸੀਗੇ, ਸੇਖਵਾਂ ਸਾਹਿਬ ਵੀ ਵਿੱਚ ਸੀਗੇ, ਬ੍ਰਹਮਪੁਰਾ ਸਾਹਿਬ ਵੀ ਵਿੱਚ ਸੀਗੇ, ਸਾਰੇ ਉਸੇ ਵਿੱਚ ਹੀ ਸੀਗੇ ਨਾ, ਉਹ ਤਾਂ ਬਾਅਦ 'ਚ ਹੀ ਗਏ ਨੇ ਨਾ। ਉਹਨਾਂ ਨੇ ਚੁਣਿਆ ਸੀ, ਦੂਜੀ ਵਾਰੀ ਵੀ ਜਦੋਂ ਚੁਣਿਆ ਉਦੋਂ ਵੀ ਉਹਨਾਂ ਨੇ ਚੁਣਿਆ, ਡੈਲੀਗੇਟਸ ਨੇ ਚੁਣਿਆ। ਜਿੱਦਣ ਡੈਲੀਗੇਟ ਮਹਿਸੂਸ ਕਰਨ, ਅੱਛਾ ਹੁਣ ਸਾਰੇ ਡੈਲੀਗੇਟਸ ਨੇ ਸੁਖਬੀਰ ਸਿੰਘ ਬਾਦਲ ਨੂੰ ਚੁਣ ਕੇ ਕਿਹਾ ਵੀ ਤੁਸੀਂ ਸਾਡੀ ਜਿਹੜੀ ਪਾਰਟੀ ਨੂੰ ਸੰਭਾਲੋ, ਤਾਂ ਸੁਖਬੀਰ ਸਿੰਘ ਬਾਦਲ ਇਹ ਕਹਿਣ ਵੀ ਮੇਰੀ ਤਾਂ ਹੋਮੇ ਇੰਨੀ ਆ ਵੀ ਤੁਸੀਂ ਚਾਹੇ ਜੋ ਮਰਜ਼ੀ ਕਹਿੰਦੇ ਆ, ਮੈਨੂੰ ਹੁਣ ਲੱਗਦਾ ਕਿ ਮੈਨੂੰ ਲੋਕ ਐਵੇਂ ਫਜ਼ੂਲ ਗਾਲਾਂ ਕੱਢੀ ਜਾਂਦੇ, ਮੈਂ ਇੱਥੇ ਕਿਉਂ ਰਹਾਂ? ਕਿਸੇ ਹੋਰ ਨੂੰ ਕਢਾ ਲਓ ਗਾਲਾਂ, ਕਹਿ ਸਕਦੇ ਹਾਂ ਨਾ, ਕਿਉਂਕਿ ਦੇਖੋ ਇੱਕ ਮਿੰਟ ਲਈ ਪਾਰਟੀ ਪਾਵਰ 'ਚ ਨਹੀਂ ਹੈ, ਠੀਕ ਹੈ ਨਾ, 6 ਸਾਲ ਤੋਂ ਇਹਦੀ ਪ੍ਰਧਾਨਗੀ ਕਰਕੇ, ਇਸ ਪਾਰਟੀ ਦੀ ਪ੍ਰਧਾਨਗੀ ਕਰਕੇ ਕਿ ਸੁਖਬੀਰ ਸਿੰਘ ਬਾਦਲ ਨੂੰ ਕੋਈ ਕਮਾਈ ਹੋ ਰਹੀ ਹੈ ਜਾਂ ਕੋਈ ਫਾਇਦਾ ਹੋ ਰਿਹਾ ਜਾਂ ਕੋਈ ਬਹੁਤ ਵੱਡੀ ਗੱਲ ਬਣ ਰਹੀ ਹੈ? ਕੁਛ ਨਹੀਂ ਬਣ ਰਿਹਾ, ਸਿਰਫ ਉਹਨਾਂ ਨੂੰ ਵੀ ਦਿਸਦਾ, ਮੈਨੂੰ ਵੀ ਦਿਸਦਾ, ਤੁਹਾਨੂੰ ਵੀ ਦਿਸਦਾ ਕਿ ਔਖਾ ਵਕਤ ਹੈ। ਔਖੇ ਵਕਤ ਵਿੱਚ ਫੌਜ ਦੀ ਅਗਵਾਈ ਕਰਨੀ ਕੋਈ ਸੌਖੀ ਨਹੀਂ ਹੁੰਦੀ। ਜੇ ਉਹ ਦੌੜਨ, ਮੈਂ ਕਹਾਂਗਾ ਹੋਮੇ ਆ, ਕਿਉਂਕਿ ਇਹਦਾ ਮਤਲਬ ਉਹਨਾਂ ਨੇ ਪਹਿਲਾਂ ਆਪਣਾ ਸੋਚਿਆ, ਪਾਰਟੀ ਨੂੰ ਜਿੰਨਾ ਸਰਕਾਰ ਸੀ ਉਦੋਂ ਰਹੇ, ਅਤੇ ਜਦੋਂ ਸਰਕਾਰ ਚਲੇ ਗਈ ਔਖਾ ਵਕਤ ਆ, ਛੱਡ ਕੇ ਦੌੜ ਗਏ, ਅਤੇ ਹੁਣ ਕੋਈ ਹੋਰ ਸੰਭਾਲੋ, ਕੱਲ੍ਹ ਨੂੰ ਸਰਕਾਰ ਆ ਗਈ ਉਦੋਂ ਫਿਰ ਆ ਜਾਵਾਂਗੇ। ਇਹ ਹੁੰਦੀ ਹੋਮੇ, ਇੱਥੇ ਉਲਟ ਹੋ ਰਿਹਾ ਕੰਮ, ਇੱਥੇ ਉਲਟ ਹੋ ਰਿਹਾ ਵੀ ਔਖੇ ਵਕਤ 'ਤੇ ਸ਼ਿਪ ਨੂੰ ਸੰਭਾਲ ਰਹੇ ਆ। ਜਿਹੜਾ ਸ਼ਿਪ ਨੂੰ ਔਖੇ ਟਾਈਮ 'ਤੇ ਛੱਡ ਕੇ ਚਲਾ ਜਾਏ ਕੈਪਟਨ, ਨਾ ਉਹ ਤੁਹਾਨੂੰ, ਤੁਸੀਂ ਟਾਈਟੈਨਿਕ ਫਿਲਮ ਦੇਖੀ ਹੋਣੀ ਹੈ, ਹੈ ਨਾ, ਤਾਂ ਤੁਸੀਂ ਸਮਝਦੇ ਹੋ ਉਸ ਬੰਦੇ ਨੂੰ ਕੀ ਕਿਹਾ ਜਾਂਦਾ ਜਿਹੜਾ ਬੰਦਾ ਸ਼ਿਪ ਨੂੰ ਔਖੇ ਟਾਈਮ 'ਤੇ ਛੱਡ ਕੇ ਚਲਾ ਜਾਏ। ਹੋਮੇ ਹੁੰਦੀ ਜੇ ਉਹ ਆਪਣਾ ਸੋਚਦੇ ਕਿ ਇਸ ਵੇਲੇ ਤਾਂ ਛੱਡੋ, ਔਖੇ ਔਖਾ ਸਮਾਂ ਹੈ, ਇੱਥੇ ਕਿਹੜਾ ਕੋਈ ਮਿਲਣਾ ਲੱਭਣ ਪਾਉਣ ਨੂੰ ਤਾਂ ਕੁਛ ਹੈ ਨਹੀਂ, ਕੋਈ ਹੋਰ ਬੰਦਾ ਗਾਲਾਂ ਖਾ ਲਵੇ ਉੱਨੀ ਚਿਰ, ਹੈ ਨਾ, ਫਿਰ ਬਾਬਾ ਅਰੇਂਜ ਕਰ ਲਾਂਗੇ ਜੀ, ਬਾਦਲ ਸਾਹਿਬ ਨੂੰ ਲਿਆਓ, ਬਾਦਲ ਸਾਹਿਬ ਨੂੰ ਲਿਆ, ਫਿਰ ਵਾਪਸ ਆ ਜਾਂਗੇ। ਨਹੀਂ ਕੀਤਾ ਇੱਦਾਂ, ਠੀਕ ਹੈ ਨਾ। ਔਖੇ ਸਮੇਂ 'ਤੇ ਸਾਰਾ ਔਖਾ ਸਮਾਂ ਆਪਣੀ ਛਾਤੀ 'ਤੇ ਚੱਲ ਰਹੇ ਆ, ਇਹ ਸੌਖਾ ਸਮਾਂ ਨਹੀਂ ਹੈ ਔਰ ਸੌਖਾ ਕੰਮ ਨਹੀਂ ਹੈ। ਇਹ ਕਹਿਣ ਨੂੰ ਲੱਗਦਾ ਬਾਹਰੋਂ, ਮੈਨੂੰ ਕੋਈ ਦੱਸ ਦੇਵੇ ਵੀ ਇਸ ਵੇਲੇ ਅਕਾਲੀ ਦਲ ਦੀ ਪ੍ਰਧਾਨਗੀ 'ਚ ਕਿਸੇ ਨੂੰ ਕੀ ਮਿਲਦਾ ਹੋਏਗਾ, ਐਕਸੈਪਟ ਕਿਹਾ ਜਿਹੜਾ ਜਿਹੜਾ ਬੰਦਾ ਜ਼ਿੰਮੇਦਾਰ ਹੋਣ, ਪਾਰਟੀ ਦੀ ਅੱਜ ਜਿਹੜੀ ਹਾਲਾਤ ਹੋਏ ਨੇ ਉਸ ਲਈ ਜ਼ਿੰਮੇਦਾਰ ਕਿਸ ਨੂੰ ਮੰਨਦੇ? ਮੈਂ ਇਹ ਤੁਹਾਨੂੰ ਦੱਸਾਂ, ਪਾਰਟੀ 15 ਸਾਲ
ਠੀਕ ਹੈ 1500 ਸੇਵਾ ਨਿਭਾ ਕੇ ਗਈ ਆਪਣੇ ਪੰਜਾਬ ਦੇ ਵਿੱਚ, ਇਹਨਾਂ ਆਗੂਆਂ ਦੇ ਥੱਲੇ ਨਿਭਾ ਕੇ ਗਈ ਹੈ ਨਾ, ਤਾਂ ਕਦੇ ਮੂਡ ਲੋਕਾਂ ਦੇ ਬਦਲਦੇ ਆ ਵੀ 10 ਸਾਲ ਦੀ ਸਰਕਾਰ ਆ ਬਦਲੇ ਲਈਏ, ਅੱਕ ਜਾਂਦੇ ਆ ਯੂਨੋ, ਉਹ ਇੱਦਾਂ ਦਾ ਜਿਹਨੂੰ ਅਸੀਂ ਵੋਟਰ ਫਟੀਕ ਕਹਿੰਦੇ ਹਾਂ, ਮੈਂਟਲ ਫਟੀਕ ਆ ਜਾਂਦੀ ਹੈ, ਉਹ ਇੱਦਾਂ ਦੇ ਹਾਲਾਤ ਹੁੰਦੇ ਰਹਿੰਦੇ ਆ, ਚੱਲਦੇ ਰਹਿੰਦੇ ਆ। ਔਰ ਤੁਹਾਨੂੰ ਵੀ ਪਤਾ ਆ, ਕਿਉਂਕਿ ਜਦੋਂ ਐਡੀ ਵੱਡੀ ਕੈਂਪੇਨ ਕਰੋੜਾਂ ਰੁਪਏ ਲਾ ਕੇ ਚਲਾਤੀ ਜਾਵੇ ਕਿ ਜੀ ਦੋ ਬੱਚੇ ਇਹਨਾਂ ਨੇ ਮਾਰੇ, ਉਹ ਤਾਂ ਇੱਦਾਂ ਲਾਤਾ ਵੀ ਤਾਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਉੱਤੇ ਗਏ, ਦੋ ਬੰਦਿਆਂ ਨੂੰ ਉਹਨਾਂ ਨੇ ਫੜਿਆ, ਗੋਲੀ ਮਾਰਤੀ, ਇੱਦਾਂ ਦੇ ਮਾਹੌਲ ਬਣਾਤਾ, ਸਮਝਦੇ ਨਾ। ਉਹਦੇ ਪਿੱਛੇ ਲੋਕਾਂ ਦੇ ਮਨਾਂ 'ਤੇ ਅਸਰ ਹੋਇਆ, ਤੋ ਕਿਉਂਕਿ ਇੱਕ ਇਹ ਵੀ ਸੀਗਾ ਕਿ ਇੰਨੇ ਲੰਬੇ ਸਮੇਂ ਤੋਂ ਸਰਕਾਰ ਚੱਲਦੀ ਆ ਰਹੀ ਸੀ, ਛਵੀ ਹਟ ਪਾਊਗੀ ਲੋਕਾਂ ਦੇ ਮਨਾਂ ਤੋਂ, ਜਿਹੜੀ ਛਵੀ ਬਣਾਈ ਗਈ ਹੈ ਨਸ਼ਿਆਂ ਵਾਲੀ ਛਵੀ ਬਣਾਈ ਗਈ। ਇਹ ਤੱਕ ਕਹਿ ਦਿੱਤਾ ਗਿਆ ਕਿ ਨਸ਼ੇ ਦੀ ਸਰਪ੍ਰਸਤੀ ਹੋਈ ਹੈ, ਇਹ ਤੱਕ ਕਹਿ ਦਿੱਤਾ ਗਿਆ ਕਿ ਬੇਅਦਬੀ ਜਿਹੜੀ ਹੋਈ ਹੈ ਉਹਨਾਂ ਨੂੰ ਸਜ਼ਾ ਨਹੀਂ ਦਵਾਈ ਗਈ ਦੋਸ਼ੀਆਂ ਨੂੰ, ਇਸ ਤਰ੍ਹਾਂ ਦੀ ਛਵੀ ਤੋਂ ਕਿਆ ਉਭਾਰ ਪਾਉਣਗੇ ਆਪਣੇ ਆਪ ਨੂੰ? 6 ਸਾਲ ਹੋ ਗਏ ਵਿਰੋਧੀ ਸਰਕਾਰ ਆਈ ਨੂੰ, ਅਸੀਂ ਇੱਥੇ ਬਾਹਰ ਤੁਰੇ ਫਿਰਦੇ ਹਾਂ। 6 ਸਾਲ ਲੋਕਾਂ ਨੇ ਦੇਖ ਲਿਆ ਵੀ ਕਾਂਗਰਸ ਦੀ ਸਰਕਾਰ ਵੀ ਆ ਗਈ, ਇੱਕ ਤਾਂ ਇਲਜ਼ਾਮ ਲਾ ਤੋਂ ਜੀ ਰਲ ਗਿਆ, ਉਹ ਤੋਂ ਬਾਅਦ ਜਿਹਨਾਂ ਨੇ ਇਲਜ਼ਾਮ ਲਾਇਆ ਸੀ ਉਹਨਾਂ ਦੀ ਸਰਕਾਰ ਆ ਗਈ, ਫਿਰ ਉਹ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਕਹਿੰਦੇ ਅਸੀਂ ਦੱਸਾਂਗੇ, 6-7 ਮਹੀਨੇ ਇਹਨਾਂ ਨੂੰ ਵੀ ਹੋ ਗਏ, 4 ਸਾਲ ਇਹਨਾਂ ਦੇ ਹੋਰ ਰਹਿੰਦੇ ਆ ਉਹ ਵੀ ਲੰਘਣਗੇ, ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹੀ ਹਾਂ। ਜਦ ਸਾਹਮਣੇ ਸੱਚਾਈ ਆ ਹੀ ਰਹੀ ਹੈ ਵੀ 6 ਸਾਲ 'ਚ ਉਹ ਨਹੀਂ ਕੁਛ ਕੱਢ ਸਕੇ, ਇਹ ਨਹੀਂ ਕੱਢ ਸਕੇ, ਤਾਂ ਮਤਲਬ ਸੱਚਾਈ ਕੁਛ ਹੋਰ ਹੈ ਤਾਂ ਆਏਗੀ ਨਾ। ਔਰ ਤੁਸੀਂ ਮੈਨੂੰ ਦੱਸ ਦਿਓ ਵੀ ਜ਼ਿੰਦਗੀ 'ਚ ਕੋਈ ਵੀ ਸਮਾਂ ਚੰਗਾ ਜਾਂ ਮਾੜਾ ਰਹਿੰਦਾ ਹੁੰਦਾ? ਜੇ ਚੰਗਾ ਸਮਾਂ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿਣਾ, ਹੈ ਨਾ, ਸਿੱਧੀ ਜਿਹੀ ਗੱਲ ਹੈ। ਯਾਨੀ ਉਮੀਦ ਤਾਂ ਦੁਨੀਆ ਕਾਇਮ ਹੈ, ਔਰ ਉਹੀ ਉਮੀਦ ਬੈਂਸਾ ਵੀ ਲਾ ਕੇ ਬੈਠੇ ਨੇ, ਲੇਕਿਨ ਆਪਣੀ ਪੋਸਟ ਬਾਰੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਅੱਜ ਭਾਵੇਂ ਮੇਰੀ ਪੋਸਟ 'ਤੇ ਰਾਜਨੀਤਿਕ ਮਾਇਨੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੇਰੀ ਪੋਸਟ ਰੂਹਾਨੀਅਤ ਨਾਲ ਤਾਲੁਕ ਰੱਖਦੀ ਸੀ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਇਸ ਪੋਸਟ ਨੂੰ ਲੈ ਕੇ ਕਿਸ ਤਰ੍ਹਾਂ ਦੀ ਹੋਰ ਚਰਚਾਵਾਂ ਵੇਖਣ ਨੂੰ ਮਿਲਦੀਆਂ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।